धन गुरु गरीब निवास गुरु ग्रंथ साहिब जी महाराज सतगुरु श्री गुरु ग्रंथ साहिब सच्चे पातशाह जी दे पावन पवित्र चरणा विच हाजरी भर रही बेअंत संगतां और रब रंगियां रूहां काफ़ी लंबे समय तो धन सतगुरु श्री गुरु ग्रंथ साहिब सच्चे पातशाह जी के चरणों में तुसी सब ने जुड़न का यतन किया है। दास तो पहला आप जी ने सलपाणी वाले महापुरशां पासों हर जस का आनंद माणिया है। उदो पहला साढ़े सत्कार योग महापुरश बाबा सरबजीत सिंह जी बाबा प्रदीप दास जी साढ़े सत्कार योग वीर सुरेंद्र सिंह जी जिन्हां ने आप जी नूं कथा और कीर्तन द्वारा निहाल किया है। बहुता लंबा समा मैं हाजरी नहीं भरनी, 15-20 मिनटां च आपां सारे समाप्ति करदे हां। रब दे प्यारे महापुरश परपकार वास्ते इस संसार ते आउंदे ने ते परपकार करदे ने। गुरु नानक दे घर दीआं संगतां दे दर्दी बन के सवावां नवाउंदे ने। सतसंग जी जिंदा दुनिया विच कोई ना बने, जिंदा संसार विच कोई ना बने, वो गुरु नानक दे घर विच आ जाए,
महाराज उन्हें थां देंदे, महाराज उन्हें गल नाल लाउंदे। ये सच है। मैं सबदा हो के वेख लिया, मैं सबदा हो के वेख लिया, एक तेरा होना बाकी। सबदा हो के वेख लिया, एक तेरा होना बाकी। मैं सबदा हो के वेख लिया, एक तेरा होना बाकी। सबदा हो के तेरा होना बाकी है, तेरा होना बाकी, एक तेरा होना बाकी है, एक तेरा होना बाकी, एक तेरा होना बाकी है, तेरा होना बाकी है। जो हमारी विद होती मेरे सतगुरा, सा विद तुम्हारे जानो आपे। हम रुलते फिरते कोई बात न पूछता, गुर सत गुर संग की रे हम थापे। कोई किसे दा किसे दा कोई, मेरा एक तू ही मालका। कोई किसे दा किसे दा कोई, मेरा एक तू ही मालका। कोई किसे दा किसे दा कोई, मेरा एक तू ही गुरु धन वाहे गुरु, वाहे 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 गुरु धन वाहे गुरु। मेरे सतगुर बचों जी, मेरे सतगुर बचों जी, होर कौन दिलांदियां जाने। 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 सतगुर बचों जी, होर
ਹੋਰ ਗੋਣ ਦਿਲਾਂ ਦੀਆਂ ਜਾਣੇ ਸਤਿਗੁਰ ਮਜੋ ਕੀ ਹੋਰ ਗੋਣ ਦਿਲਾਂ ਦੀਆਂ ਦੁਖੀਆਂ ਦੇ ਦੁਖੜੇ ਕੌਣ ਸੁਣੇ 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 ਮੇਰੇ ਸਤਿਗੁਰ ਤੇਰੇ ਬਾਝੋ ਸਤਿਗੁਰ ਤੇਰੇ ਬਾਝੋ ਦੁਖੀਆਂ ਦੇ ਦੁਖੜੇ ਕੌਣ ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ ਕੋਈ ਰਸਨਾ ਵਾਂਝੀ ਨਾ ਰਹੇ ਸਾਰੇ ਬੁਲੰਦ ਆਵਾਜ਼ ਵਿੱਚ ਗੱਜ ਕੇ ਹਾਜ਼ਰੀ ਲਵਾਓ ਸਭ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਜੀ ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਨਾਲ ਅਨਾਥ ਆਸ਼ਰਮ ਬਿਰਧ ਆਸ਼ਰਮ ਜਿਨ੍ਹਾਂ ਨੇ ਖੋਲ੍ਹਣ ਦਾ ਯਤਨ ਕੀਤਾ ਹੈ ਬਜ਼ੁਰਗ ਹਨ ਜਿਹੜੇ ਜਿਨ੍ਹਾਂ ਦੇ ਬੱਚੇ ਸੰਭਾਲ ਨਹੀਂ ਕਰਦੇ ਮਾਤਾ ਪਿਤਾ ਰੁਲਦੇ ਨੇ ਜਾਂ ਜਿਹੜੇ ਛੱਡ ਕੇ ਵਿਦੇਸ਼ ਚਲੇ ਗਏ ਉਹਨਾਂ ਨੂੰ ਸਾਂਭਣ ਵਾਸਤੇ ਇਹਨਾਂ ਨੇ ਮਹਾਂਪੁਰਸ਼ ਬਾਬਾ ਸਰਬਜੀਤ ਸਿੰਘ ਜੀ ਦਿੱਲੀ ਵਾਲੇ ਇਹਨਾਂ ਦੀ ਦੇਖ ਰੇਖ ਹੇਠ ਸਭ ਪ੍ਰਬੰਧ ਕੀਤਾ ਹੈ ਉਪਰਾਲਾ ਕੀਤਾ ਹੈ ਸਤਿਸੰਗ ਜੀ ਜੇ ਸਾਡੇ ਦਿਲਾਂ ਵਿੱਚ ਸਾਡੇ ਘਰਾਂ ਵਿੱਚ ਮਾਪਿਆਂ ਦਾ ਸਤਿਕਾਰ ਘਟ ਗਿਆ ਇਹ ਬਿਰਧ ਆਸ਼ਰਮ ਫੇਰ ਬਣੇ ਜੇ ਅਸੀਂ ਮਾਤਾ ਪਿਤਾ ਦਾ ਸਤਿਕਾਰ ਛੱਡਤਾ ਨਾ ਇਹ ਬਿਰਧ ਆਸ਼ਰਮਾਂ ਦੀ ਫਿਰ ਨੌਬਤ ਆਈ ਸਤਿਸੰਗ ਜੀ ਦੁਨੀਆਂ ਦੇ ਬਾਜ਼ਾਰਾਂ ਤੋਂ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂ ਹਰ ਇੱਕ ਵਸਤੂ ਮਿਲ ਸਕਦੀ ਹੈ ਵਰਲਡ ਘੁੰਮ ਲਓ ਇੰਡੀਆ ਘੁੰਮ ਲਓ ਜਿੱਥੇ ਮਰਜ਼ੀ ਚਲੇ ਜਾਓ ਸਭ ਕੁਛ ਮਿਲ ਸਕਦਾ ਹੈ ਪਰ ਰੱਬ ਦੇ ਪਿਆਰੇ ਜਿਹੜੇ ਬਖਸ਼ੇ ਹੋਏ ਮਾਤਾ ਪਿਤਾ ਨੇ ਇਹ ਨਹੀਂ ਮਿਲਦੇ ਨਾ ਕਿਸੇ ਹੱਟੀ ਤੋਂ ਨਾ ਦੁਕਾਨ ਤੋਂ ਕਿਤੋਂ ਵੀ ਨਹੀਂ ਮਿਲਦੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਆਪਾਂ ਜਿੰਨਾ ਸਤਿਕਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਰਦੇ ਹਾਂ ਧੰਨ ਗਰੀਬਨ ਵਾਜ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਅਦ ਵਿੱਚ ਜੇ ਸਤਿਕਾਰ ਕਰਨਾ ਹੈ ਉਹ ਆਪਣੇ ਮਾਤਾ ਪਿਤਾ ਦਾ ਸਤਿਕਾਰ ਹੋਵੇ ਕਿਉਂ ਜੇ ਮਾਤਾ ਪਿਤਾ ਨਾ ਹੁੰਦੇ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵੀ ਸੋਝੀ ਨਹੀਂ ਸੀ ਹੋਣੀ ਜੇ ਮਾਤਾ ਪਿਤਾ ਨਾ ਹੁੰਦੇ ਸਾਨੂੰ ਸੰਸਾਰ ਦਾ ਵੀ ਨਹੀਂ ਸੀ ਪਤਾ ਲੱਗਣਾ ਹੁਣ ਅਸੀਂ ਜ਼ਿਆਦਾਤਰ ਮੈਂ ਧਾਰਨਾ ਮਾਤਾ ਪਿਤਾ ਦੇ ਹੱਕ 'ਚ ਮਾਵਾਂ ਦੀਆਂ ਧਾਰਨਾ ਬਹੁਤ ਪੜ੍ਹਦਾ ਲੋਕੀ ਕਹਿੰਦੇ ਤੁਸੀਂ ਸਟੇਜਾਂ 'ਤੇ ਬਹਿ ਕੇ ਹੈ ਮਾਵਾਂ ਜੇ ਮਾਤਾ ਪਿਤਾ ਨਾ ਹੁੰਦੇ ਸਾਨੂੰ ਗੁਰੂ ਦੀ ਸੋਝੀ ਨਹੀਂ ਸੀ ਆਉਣੀ ਅਤੇ ਗੁਰਮੁਖੋ ਉਹਨਾਂ ਬਾਲਕਾਂ ਦੇ ਉਹਨਾਂ ਬੱਚਿਆਂ ਦੇ ਸਭ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਉਹ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਮਾਪੇ ਵੱਡ ਮੁੱਲੀਆਂ ਦਾਤਾ ਮਾਪੇ ਵੱਡ ਮੁੱਲੀਆਂ ਦਾਤਾ
ਮਾਪੇ ਵੱਡ ਮੁੱਲੀਆਂ ਦਾਤਾ ਮਾਪੇ ਵੱਡ ਮੁੱਲੀਆਂ ਦਾਤਾ ਮਾਪੇ ਵੱਡ ਮੁੱਲੀਆਂ ਦਾਤਾ ਚਰ ਵਸਤੂਆਂ ਸਾਡੇ ਕੋਲ ਨੇ ਸਾਨੂੰ ਕਦਰ ਨਹੀਂ ਪਰ ਜਦੋਂ ਦੂਰ ਚਲੇ ਜਾਂਦੇ ਨੇ ਫਿਰ ਪਤਾ ਲੱਗਦਾ ਆਓ ਸਾਧ ਸੰਗਤ ਇੱਕੋ ਧਾਰਨਾ ਪੜ੍ਹਦਾ ਨਾਲ ਹੀ ਫਿਰ ਸਮਾਪਤ ਅਸੀਂ ਰੁਲਦੇ ਰੁਲਦੇ ਪਹੁੰਚੇ ਵਿੱਚ ਪਰਦੇਸਾਂ ਜਿਹੜਾ ਪਿਆਰ ਆਪਣੀ ਮਾਂ ਦਿੰਦੀ ਹੋਰ ਥੋੜਾ ਕੋਈ ਦੇ ਸਕਦਾ ਜਿਹੜਾ ਸਿਰ ਤੇ ਹੱਥ ਆਪਣੇ ਪਿਤਾ ਨੇ ਰੱਖ ਦੇਣਾ ਹੋਰ ਥੋੜਾ ਕੋਈ ਰੱਖ ਸਕਦਾ ਲੱਖ ਗਲਤੀਆਂ ਕਰਕੇ ਪੁੱਤਰ ਆ ਜਾਏ ਮਾਂ ਫਿਰ ਵੀ ਗੱਲ ਨਾਲ ਲਾਉਂਦੀ ਰਤਾ ਜਿੰਨਾ ਵੀ ਫਰਕ ਨਹੀਂ ਮਾਂ ਦੇ ਤੇ ਮਾਂ ਦਾ ਦਿਲ ਹੀ ਪੁੱਤ ਦੇ ਔਕਣ ਚਰ ਸਕਦਾ ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ ਨਦੀ ਨੈਣਾ ਚੋਂ ਹੰਝੂਆਂ ਦੀ ਫਿਰ ਵਗਦੀ ਏ ਮਾਵਾਂ ਬਾਜੋਂ ਦੁਨੀਆਂ ਸੁੰਨੀ ਲੱਗਦੀ ਰੋਂਦਿਆਂ ਵੇਖ ਸ਼ਰੀਕ ਵੀ ਬੂਹ ਢੋ ਲੈਂਦੇ ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋ ਲੈਂਦੇ ਹੋ ਲੋਕੋ ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋ ਲੈਂਦੇ ਧੰਨ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ ਇਹ ਜਦੋਂ ਜਦਾਈਆਂ ਪੈਂਦੀਆਂ ਹੈ ਜਦੋਂ ਮਾਵਾਂ ਦੂਰ ਜਾਂਦੀਆਂ ਫਿਰ ਪਤਾ ਲੱਗਦਾ ਹੈ ਫਿਰ ਕਹੀ ਦਾ ਹੈ ਰੱਬਾ ਮਾਂ ਨਾਲ ਜਾਈ ਕਦ ਜਗ ਮਾਵਾਂ ਬਿਨਾਂ ਕੋਈ ਨਹੀਂ ਹੁੰਦਾ ਰੱਬਾ ਮਾਂ ਨਾਲ ਜਾਈ ਕਦ ਜਗ ਮਾਵਾਂ ਬਿਨਾਂ ਕੋਈ ਨਹੀਂ ਹੁੰਦਾ ਮਾਵਾਂ ਬਿਨਾਂ ਕੋਈ ਮਾਵਾਂ ਬਿਨਾਂ ਕੋਈ ਨਹੀਂ ਮਾਵਾਂ ਬਿਨਾਂ ਜੀ ਕੋਈ ਨਹੀਂ ਮਾਵਾਂ ਬਿਨਾਂ ਜੀ ਕੋਈ ਨਹੀਂ ਮਾਵਾਂ ਬਿਨਾਂ ਜੀ ਕੋਈ ਨਹੀਂ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਦਾਤਾ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਬੱਚਿਓ ਨਾ ਰੋਲ ਦਿਓ ਬੱਚਿਓ ਨਾ ਰੋਲ ਦਿਓ ਮਾਪੇ ਵੱਡ ਮੁੱਲੀਆਂ ਕਿਸੇ ਹੱਟੀਓਂ ਮੁੱਲ ਨੀ ਮਿਲਦੇ ਸੱਜਣਾ ਮਾਪੇ ਹੱਟੀਓਂ ਮੁੱਲ ਨੀ ਮਿਲਦੇ ਸੱਜਣਾ ਮਾਪੇ ਉਹ ਕਿਸੇ ਹੱਟੀਆਂ ਨਹੀਂ ਮਿਲਦੇ ਸੱਜਣਾ ਹੱਟੀਆਂ ਬੁੱਲ ਨਹੀਂ ਮਿਲਦੇ ਸੱਜਣਾ ਮਾਪੇ ਮਾਤਾ ਮਹਿੰਦਰ ਕੌਰ ਜੀ ਦੀ ਯਾਦ ਵਿੱਚ ਇਹਨਾਂ ਗੁਰਮੁਖਾਂ ਨੇ ਇਹ ਬਿਰਧ ਆਸ਼ਰਮ ਬਣਾਇਆ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ ਗੁਰੂ ਨਾਨਕ ਦਾ ਘਰ ਅੱਜ ਤੋਂ ਨਹੀਂ ਸ਼ੁਰੂ ਤੋਂ ਆਪਾਂ ਧਾਰਨਾ ਪੜ੍ਹਦੇ ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ ਉੱਚਾ ਦਰ ਇਸ ਕਰਕੇ ਨਹੀਂ ਇੱਥੇ ਗੁੰਮਟ ਉੱਚੇ ਨੇ
ਉੱਚਾ ਦਰ ਇਸ ਕਰਕੇ ਨਹੀਂ ਵੀ ਇੱਥੇ ਨਿਸ਼ਾਨ ਸਾਹਿਬ ਬੜਾ ਉੱਚਾ ਲੱਗਾ, ਇੱਥੇ ਰਮਾਲੇ ਬੜੇ ਸੋਹਣੇ ਲੱਗਦੇ ਨੇ, ਇਸ ਕਰਕੇ ਉੱਚਾ ਨਹੀਂ। ਗੁਰੂ ਨਾਨਕ ਦਾ ਘਰ ਵਿਚਾਰ ਧਾਰਾ ਕਰਕੇ ਉੱਚਾ ਹੈ। ਗੁਰੂ ਨਾਨਕ ਦੇ ਘਰ ਵਿੱਚ 24 ਘੰਟੇ ਲੰਗਰ ਚੱਲਦਾ ਹੈ, ਇੱਥੇ ਨਿਮਾਣਿਆਂ ਨੂੰ ਮਾਣ ਮਿਲਦਾ ਹੈ, ਨਤਾਣਿਆਂ ਨੂੰ ਤਾਣ ਮਿਲਦਾ ਹੈ, ਇਸ ਕਰਕੇ ਗੁਰੂ ਨਾਨਕ ਦਾ ਦਰ ਉੱਚਾ ਹੈ, ਇਸ ਕਰਕੇ ਘਰ ਉੱਚਾ। ਤੇ ਸਤਿਗੁਰੂ ਮਿਹਰ ਕਰਨ, ਗੁਰਮੁਖਾਂ ਨੇ ਉਪਰਾਲਾ ਕੀਤਾ ਹੈ, ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸਰਬਜੀਤ ਸਿੰਘ ਜੀ, ਮੈਨੂੰ ਇਹਨਾਂ ਨੇ ਕਾਫੀ ਦੇਰ ਪਹਿਲਾਂ ਦੱਸਿਆ ਸੀ ਵੀ ਇੱਥੇ ਕਿੱਦਾਂ ਆਸ਼ਰਮ ਬਣਦਾ। ਮੈਂ ਕਿਹਾ ਬਣ ਜੇ ਤਾਂ ਸੋਹਣੀ ਗੱਲ ਹੈ ਬਾਬਾ, ਲੋੜਵੰਦ ਹਨ ਜਿਹੜੇ, ਬਜ਼ੁਰਗ ਹਨ ਜਿਹੜੇ, ਉਹਨਾਂ ਦੀ ਸੇਵਾ ਸੰਭਾਲ ਦੇਖ ਰੇਖ, ਬਾਕੀ ਗੁਰੂ ਸਾਹਿਬ ਮਿਹਰ ਕਰਨ ਜਿੰਨੇ ਜੋ ਕਿ ਹਾਂ ਆਪਾਂ ਹਰ ਘੜੀ 24 ਘੰਟੇ ਤੁਹਾਡੇ ਚਰਨਾਂ 'ਚ ਹਾਜ਼ਰ ਹਾਂ। ਮਹਾਰਾਜ ਸਾਹਿਬ ਮਿਹਰ ਕਰਨ, ਬਹੁਤ ਵੱਡਾ ਉਪਰਾਲਾ ਹੈ ਤੁਹਾਡਾ, ਔਰ ਅੱਜ ਜਿਹੜਾ ਇਹ ਉਦਘਾਟਨ ਕੀਤਾ ਹੈ, ਸਮਾਗਮ ਰੱਖਿਆ, ਸਤਿਗੁਰੂ ਮਿਹਰ ਕਰਨ, ਜਿੰਨੀਆਂ ਵੀ ਸੰਗਤਾਂ ਆਈਆਂ ਨੇ ਸਾਰੀ ਸੰਗਤ ਵਧਾਈ ਦੇ ਪਾਤਰ, ਸਰਦਾਰ ਸਰਬਜੀਤ ਸਿੰਘ ਹੋਣੀ ਵਧਾਈ ਦੇ ਪਾਤਰ ਨੇ। ਸਰ ਸੰਗਤ ਜੀ, ਕਿਸੇ ਦੀ ਮਾਂ ਮਰ ਜਾਏ, ਕਿਸੇ ਦੀ ਮਾਤਾ ਚੜ੍ਹਾਈ ਕਰ ਜਾਏ, ਉਹ ਕਹਿੰਦਾ ਵੀ ਮੈਂ ਆਪਣੀ ਮਾਤਾ ਦੇ ਨਾਮ 'ਤੇ ਅਖੰਡ ਪਾਠ ਕਰਾਵਾਂਗਾ, ਕੋਈ ਕਹਿੰਦਾ ਮੈਂ ਬਰਸੀ ਕਰਾਵਾਂਗਾ। ਅਤੇ ਇਹਨਾਂ ਨੇ ਵੀ ਇੱਕ ਨਵੇਕਲਾ ਐਸਾ ਕਾਰਜ ਕੀਤਾ ਹੈ ਜਿਹੜਾ ਜਿਹਨੂੰ ਕਿਤੇ ਥਾਂ ਨਹੀਂ, ਉਹ ਇੱਥੇ ਆ ਜਾਏ। ਤਾਂ ਮਹਾਰਾਜ ਸਾਹਿਬ ਮਿਹਰ ਕਰਨ, ਇਹਨਾਂ ਨੂੰ ਬਲ ਬਖਸ਼ਣ, ਕਾਮ ਕ੍ਰੋਧ ਲੋਮ ਹੰਕਾਰ ਨਿੰਦਿਆ ਚੁਗਲੀ ਈਰਖਾ ਤੋਂ ਬਚਾ ਕੇ ਇਹਨਾਂ ਨੂੰ ਇਸ ਦਰ ਦੀ ਸੇਵਾ ਕਰਨ ਦਾ ਬਲ ਬਖਸ਼ਣ। ਮੈਂ ਆਪਣੇ ਸਮੇਂ ਤੋਂ ਥੋੜ੍ਹਾ ਜਿਹਾ ਲੇਟ ਹੋਇਆ, ਉਹਦਾ ਕਾਰਨ ਇਹ ਸੀ ਵੀ ਅਸੀਂ ਰਾਤ ਹੀ ਸਾਡੇ ਦੀਵਾਰ ਨੂੰ ਉੱਧਰ ਫਲੋਰ ਸਾਈਡ ਫਗਵਾੜੇ ਸੀ, ਦਿਨ 'ਚ ਅੱਜ ਫਿਰ ਗੜ੍ਹ ਸ਼ੰਕਰ ਦੇ ਲਾਗੇ ਸੀ, ਉੱਥੋਂ ਹੀ ਹੁਣ ਸਿੱਧੇ ਆ ਰਿਹਾ। ਬਾਬਾ ਸਰਬਜੀਤ ਸਿੰਘ ਜੀ ਨਾਲ ਮੇਰਾ ਬਹੁਤ ਪਿਆਰ ਹੈ, ਇਹ ਵੀ ਬਹੁਤ ਜ਼ਿਆਦਾ ਕਰਦੇ ਨੇ। ਤਾਂ ਕੀਰਤਨ ਤਾਂ ਸਾਰੇ ਮਹਾਂਪੁਰਸ਼ਾਂ ਨੇ ਕਰਿਆ, ਬਹੁਤ ਸੋਹਣਾ ਕਰਿਆ, ਬੜਾ ਆਨੰਦ ਵਰਸਾਇਆ, ਪਰ ਮੈਨੂੰ ਹੁਕਮ ਸੀ ਕਹਿੰਦੇ ਤੁਸੀਂ ਤਾਰਨਾ ਪੜ੍ਹ ਦਿਓ। ਤਾਂ ਬਹੁਤ ਚੰਗਾ ਲੱਗਿਆ ਇੱਥੇ ਆ ਕੇ, ਗੁਰੂ ਸਾਹਿਬ ਮਿਹਰ ਕਰਨ, ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਪੜ੍ਹਿਓ ਤਾਰਨਾ ਪਿਆਰ ਨਾਲ, ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਸੁਣਦੇ ਹੋ, ਨਾਲ ਹੀ ਫਿਰ ਅਗਲਾ ਪ੍ਰੋਗਰਾਮ ਬਾਬਾ ਸਰਬਜੀਤ ਸਿੰਘ ਜੀ ਆਪ ਜੀ ਆਨੰਦ ਸਾਹਿਬ ਪੜ੍ਹ ਕੇ ਫਿਰ ਸਮਾਪਤੀ ਕਰਾਂਗੇ। ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਆਉਂਦੇ ਰਾਜੇ, ਦਰ ਫਕੀਰਾਂ ਦਾ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ। ਇਸ ਦਰ ਦੇ ਕੂਕਰ ਵੀ, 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 ਦਾਤੇ ਨੇ ਤਖਤਾਂ ਨਾਲ ਨਿਵਾਜੇ, ਇਹ ਦਰ ਫਕੀਰਾਂ ਦਾ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਮੰਗਣ ਆਉਂਦੇ ਰਾਜੇ, ਦਰ ਫਕੀਰਾਂ ਦਾ ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ, ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ, ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ। ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ, ਰੀਵ ਨਵਾਜ ਕਿਰਪਾ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਿਹਰ ਕਰਨ, ਸਤਿਕਾਰਯੋਗ ਮਹਾਂਪੁਰਸ਼ ਬਾਬਾ ਗੁਰਜੀਤ ਸਿੰਘ ਜੀ, ਉਹਨਾਂ ਦੇ ਫਰਜੰਦ, ਉਹਨਾਂ ਦੇ ਸਪੁੱਤਰ, ਉਹ ਵੀ ਸਾਡੇ 'ਚ ਹਾਜ਼ਰ ਹਨ, ਉਹਨਾਂ ਨੂੰ ਵੀ ਜੀਓ ਆਇਆਂ।
और गुरु ग्रंथ साहब महाराज मेहर करण मैं बाबा सरबजीत सिंह कहिंदा सी मैं हुण दिल्ली दुल्ली छड्डो इत्थी आ जाओ पक्का ही दवान भी इधर ही लाया करो दवा ज्यादा दवान भी पंजाब जी इन्हां दे हुंदे ने मैं इत्थे ज्यादा हुण पहरा दिओ इहदे इक कमरा भी बनाया बाबा जी दे पक्का ही संभाल दो इन्हां नूं बस इत्थी रहो तुसीं आनंद वरसाओ गरीब नवाज कृपा करन आओ सतसंग जी होइयां तमाम पुल्लां दी खिवा भाई जगदीप सिंह जी आनंद साहब पढ़नगे महापुरश आप जी के चरणों विचार रखणगे सलपाणी वाले महापुरश सत्कारयोग इलाके च आए ने जीओ आया बहुत बहुत धन्यवाद इन्हों का इन्ह दियां भी बहुत वड्डियां सेवावां ने बहुत वड्डे समागम करते हैं जीओ आया नूं बाबा जी दिल दियां गहराइयां तो सारिआं दा बहुत बहुत धन्यवाद गरीब नवाज सच्चे पातशाह कृपा करन कोई रह ना जाए सारे गज बज के फतेह बुलाओ जी वाहिगुरु जी का खालसा वाहिगुरु जी की फतेह।